रामदास अर्जन गुरु बर श्री हरगोबिंद हरि राय हर कृष्ण गुर तेग बहादुर चंद दसवें गोबिंद सिंह गुरु नमो चरण अरबिंद जिसमें अमृत ज्ञान है माणक भगत बैराग श्री गुरु ग्रंथ साहिब उदद बंदो कार अनुराग श्री गुर शब्द कमाए जिन जीते पंच बेकार तिन संतन को बंदना सिर चरणन पर तार एकंकारा सतगुरु तेह प्रसाद सच होए वाहिगुरु जी की फतेह बिघन विनाशन सोए बाणी गुरु गुरु है बाणी विच बाणी अमृत सारे गुरबाणी कहे सेवक जन मन परतख गुरु निस्तारे सज्जण सच्चा पातशाहो सिर साहाद साहो जिस पास बैठिया सोहिया सबना दावे साहो सतनाम श्री वाहिगुरु साहिब जीओ कालहीन कला संयुक्त अकाल पुरख आदेश धर्म धाम सुपरम रहत अपूत अलख अपेस कालहीन कला संयुक्त परम सन्मानियो गुरु रूप खालसा साध संगत जीओ सिनेमर फतेह प्रवान करो जी वाहिगुरु जी का खालसा वाहिगुरु जी की फतेह। सतगुरु सच्चे पातशाह गरीब नवाज अमृत के दाते पंथ दे वाली कलगीधर स्वामी जी श्री जाप साहब दे अंदर श्री अंतरजामी ज्योति सरूप वाहिगुरु साहिब जी की उस्तत करदे दे के हे वाहिगुरु सच्चे पातशाह जी आप कालहीन। काल का अर्थ की होया मौत।
हे वाहिगुरु गरीब नवाज तेनू आदेस नमस्कार इस करके है क्योंकि आप काल तो हीन हो, मौत दा आप जी दे उपर असर नहीं। यह एक विशेषता जिहड़ी वाहिगुरु परमेश्वर दे विच है। बाकी सारा संसार इस मौत दे अधीन है, जां काल दा अर्थ कालक। हे वाहिगुरु सच्चे पातशाह जी, आप कालक तो दाग तो हीन हो, आप जी उपर कोई दोष आरोपण नहीं हो सकता। जां काल दा अर्थ महापुरश कर दिंदे कल्पना, आप कल्पना तो रहत हो। कला संयुक्त धार्मिक ग्रंथा ने खास करके भारत वर्ष उन्हों धार्मिक ग्रंथा अनुसार संपूर्ण मनिया जाता है। इन्हां कला दे अड अड नाम धार्मिक ग्रंथा विच दर्ज किते ने, ज्ञान ध्यान शुद्ध बुद्ध, ये तीन कला हो गई। ज्ञान च भी पूरा, ध्यान च भी पूरा, ते शुद्ध बुद्धि भी पूरी। हठ संजम धर्म अरदान, हठी भी पूरा होवे, नेम नूं निभाउण वाला होवे। इह ना होवे भी दहक दिन पाठ कर लिया ते चल मेरे भाई, फिर 15 दिन इदां ही लंघणगे। जां जिहड़ा धर्म धारण कर ले उते कायम रहे, हठी भी पूरा। जिवें कई महापुरश ने ना बड़े हठी तपी मन्ने जांदे ने, उन्हां दे नेम च निजम च मर्यादा च फर्क नहीं आवेगा। इसे तरह संजम कंट्रोल, धर्म ते दान विच भी पूरा। हठ संजम धर्म अरदान, फिर विद्या भजन सुप्रेम जत, विद्वान भी पूरा, भजनीक भी पूरा, श्रेष्ठ प्रेम दे नाल भी परिपूर्ण, ते जति सती भी पूरा। जत अध्यात्म सतमान, दया नेम और चतुरता खोड़स कला पहचान। ये 16 कला मनियां ने, मिलदियां किनू ने? देव दया गुरु संत बिन मिले ना केहू जान। देव दया रब दी किरपा तो बिना, संतां दी किरपा तो बिना, गुरु दी किरपा तो बिना। 3 चीजां हो गईआं ना, परमात्मा गुरु ते संत। जां ते रब किरपा करे फिर मिलदियां ने, जां गुरु साहब किरपा करन फिर मिलदियां ने, जां संत किरपा करन फिर मिलदियां ने। ये 16 कला नहीं ते नहीं प्राप्त होंदियां। गुरबाणी अनुसार जिहदे विच 16 कला आउण नूं संपूर्ण मन्निया, इस करके हिंदू धर्म विच भगवान कृष्ण जी नूं संपूर्ण अवतार मन्निया गया। 16 कला संपूर्ण फलिया, पर गुरबाणी ये भी मानदी है कि वाहिगुरु दे विच इहो जिहियां करोड़ां ही कला ने। 16 दी गल छड्डो, क्योंकि कला अड अड है ना, कितने 42 मनियां ने, कितने 64 मनियां ने, कितने 48 मनियां ने, एक ग्रंथ च 84 भी मनियां ने। आपां ते हुण तक 16 या 24 तक ही पढ़ते आए हैं। अड अड धार्मिक ग्रंथां ने अड अड कला मनियां ने, पर गुरबाणी अनुसार वाहिगुरु जी दे विच इहो जिहियां बेअंती कला ने। तां सतगुरु लिखदे ने बाणी दे विच अंकित है, 16 कला संपूर्ण फलिया, अनंत कला होए ठाकुर चढ़िया।
ਜਦੋਂ ਵਾਹਿਗੁਰੂ ਪਰਮੇਸ਼ਰ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਦਾ ਅਵਤਾਰ ਧਾਰ ਕੇ ਸੰਸਾਰ ਦੇ ਵਿੱਚ ਆਏ ਤਾਂ ਅਨੰਤ ਕਲਾ ਦੇ ਧਾਰਨੀ ਹੋ ਕੇ ਸੰਸਾਰ ਦੇ ਵਿੱਚ ਆਏ। ਇਹਨੂੰ ਕਹਿੰਦੇ ਕਲਾ ਸੰਯੁਕਤ, ਜਿਹਦੇ ਵਿੱਚ ਅਨੰਤ ਹੀ ਕਲਾ ਨੇ। ਅਕਾਲ ਪੁਰਖ ਆਦੇਸ਼, ਹੇ ਅਕਾਲ ਪੁਰਖ ਜੀ, ਆਪ ਨੂੰ ਇਸ ਕਰਕੇ ਆਦੇਸ਼ ਨਮਸਕਾਰ ਹੈ, ਸਿਰ ਝੁਕਦਾ ਹੈ ਕਿ ਆਪ ਕਾਲ ਮੌਤ ਤੋਂ ਹੀਨ ਹੋ। ਮੌਤ ਦਾ ਜ਼ੋਰ ਨਹੀਂ, ਕਲਪਨਾ ਨਹੀਂ, ਕਾਲਖ ਨਹੀਂ, ਤੇ ਅਨੰਤ ਕਲਾ ਸੰਯੁਕਤ ਹੋ। ਧਰਮ ਧਾਮ ਸੋ ਭਰਮ ਰਹਿਤ, ਅਭੂਤ ਅਲੱਖ ਅਭੇਸ, ਹੇ ਅਕਾਲ ਪੁਰਖ ਸੱਚੇ ਪਾਤਸ਼ਾਹ ਵਾਹਿਗੁਰੂ ਜੀਓ, ਆਪ ਧਰਮ ਦਾ ਧਾਮ ਹੋ। ਧਰਮ ਕਹਿੰਦੇ ਨੇ ਚੰਗੇ ਕੰਮਾਂ ਨੂੰ, ਜਾਂ ਧਰਮ ਕਹਿੰਦੇ ਪੁੰਨਾਂ ਨੂੰ, ਪੁੰਨਾਂ ਦਾ ਘਰ ਹੋ, ਜਾਂ ਧਰਮ ਦੇ ਜਿਹੜੇ ਅਸੂਲ ਨੇ, ਜਿਹੜਾ ਉਹਨਾਂ ਤੇ ਚੱਲੇਗਾ ਆਪ ਜੀ ਦੀ ਪ੍ਰਾਪਤੀ ਉਹਨੂੰ ਹੋਵੇਗੀ। ਕਿਉਂ ਧਰਮ ਜਿਹੜਾ ਇਹ ਸੰਸਕ੍ਰਿਤ ਦੇ ਧਰੀ ਧਾਤੂ ਤੋਂ ਬਣਿਆ ਨਾ, ਉਹ ਚੀਜ਼ ਜਿਹਨੂੰ ਧਾਰਨ ਕੀਤਾ ਜਾਵੇ, ਜਿਵੇਂ ਆਪਾਂ ਕੱਪੜੇ ਧਾਰ ਲਏ, ਪਾ ਲਏ, ਜਾਂ ਪਾਣੀ ਪੀ ਲਿਆ, ਭੋਜਨ ਛਕ ਲਿਆ, ਇਹ ਸ਼ਬਦ ਵੱਖਰੇ ਵੱਖਰੇ ਆ, ਪਰ ਹੈ ਕਿ ਧਾਰਨ ਕਰਨਾ, ਕਿਸੇ ਚੀਜ਼ ਨੂੰ ਅਪਣਾ ਲੈਣਾ। ਸੌਖਾ ਜਿਹਾ ਅਰਥ ਕਿ ਕੋਈ ਚੀਜ਼ ਧਾਰ ਲਈ, ਵੀ ਜਿਵੇਂ ਅੱਜ ਤੋਂ ਬਾਅਦ ਸੱਚ ਹੀ ਬੋਲਣਾ, ਤਾਂ ਫਿਰ ਉਹ ਸੱਚ ਕੀ, ਉਹਦਾ ਧਰਮ ਆ। ਤੇ ਜਿਹੜੀ ਚੀਜ਼ ਵੀ ਬੰਦਾ ਧਾਰੂਗਾ, ਉਹਦੀ ਇੱਕ ਦਿਨ ਪਰਖ ਹੋਊਗੀ। ਕਿਉਂ ਦੇਖਿਆ ਜਾਵੇਗਾ ਨਾ ਵੀ ਪਾਸ ਹੁੰਦਾ ਕਿ ਨਹੀਂ, ਅਸਲੀ ਆ ਕਿ ਨਕਲੀ ਆ। ਉੱਦਾਂ ਖੋਟ ਦਾ ਨਹੀਂ ਨਾ ਪਤਾ ਲੱਗਦਾ, ਜੇ ਆਪਾਂ ਕਹਿ ਦਈਏ ਵੀ ਰੱਬ ਪਰਖ ਕਿਉਂ ਕਰਦਾ, ਉੱਦਾਂ ਫਿਰ ਖੋਟ ਦਾ ਨਹੀਂ ਪਤਾ ਲੱਗਦਾ ਵੀ ਸੋਨਾ ਕਿੰਨਾ ਤੇ ਖੋਟ ਕਿੰਨੀ ਆ। ਤਾਂ ਜਿਹੜੀ ਵੀ ਚੀਜ਼ ਧਾਰਨ ਕੀਤੀ ਉਹਦੀ ਪਰਖ ਹੋਊਗੀ। ਤਾਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਧਰਮ ਮੈਨੇ ਜਿਹੜਾ ਨੇਮ ਧਾਰਨ ਕਰ ਲਿਆ, ਜਿਵੇਂ ਹੁਣ ਸਿੱਖ ਜਿਹੜੇ ਨੇ ਉਹਨਾਂ ਵਾਸਤੇ ਕੀ ਹੈ, ਪੰਜਾਂ ਕਕਾਰਾਂ ਦੀ ਰਹਿਤ ਹੈ, ਕੇਸ ਦਾੜਾ, ਭਾਵੇਂ ਸਾਰੀ ਦੁਨੀਆ ਜ਼ੋਰ ਲਾਵੇ ਉਹ ਨਹੀਂ ਛੱਡਣਗੇ ਆਪਣਾ ਧਰਮ, ਉਹਨਾਂ ਦਾ ਧਰਮ ਹੈ, ਉਹਨਾਂ ਧਾਰਿਆ ਹੈ। ਇਵੇਂ ਮੁਸਲਮਾਨ ਹੈ, ਉਹਦੇ ਵਾਸਤੇ ਸੂਰ ਹਰਾਮ, ਇਸੇ ਤਰ੍ਹਾਂ ਹਿੰਦੂ ਵਾਸਤੇ ਗਊ ਹਰਾਮ, ਉਹ ਹੋਰ ਸਭ ਕੁਝ ਖਾ ਜਾਣਗੇ ਪਰ ਗਊ ਨਹੀਂ। ਮੁਸਲਮਾਨ ਛੱਡਦਾ ਹੀ ਕੱਖ ਨਹੀਂ ਪਰ ਸੂਰ ਨਹੀਂ। ਹੁਣ ਬੰਦਾ ਪੁੱਛੇ ਵੀ ਸੂਰ ਤੁਹਾਨੂੰ ਦੰਦੀਆਂ ਵੱਢਦਾ ਜਿੱਥੇ ਇੰਨਾ ਕੁ ਖਾ ਜਾਂਦੇ, ਪਰ ਇੱਕ ਉਹਨਾਂ ਦਾ ਧਰਮ ਆ, ਇੱਕ ਉਹਨਾਂ ਦੀ ਆਣ ਆ, ਸੁਗੰਧੀ ਆ, ਉਹਨਾਂ ਨੂੰ ਵੀ ਇਹ ਚੀਜ਼ ਨਹੀਂ ਵਰਤਣੀ। ਤਾਂ ਜਿਹੜਾ ਧਰਮ ਹੈ ਉਹਨੂੰ ਧਾਰਨ ਕੀਤਾ ਜਾਂਦਾ ਹੈ, ਅਸੂਲ ਜਿਹੜੇ ਰੱਖ ਲਏ ਉਹਨਾਂ ਅਸੂਲਾਂ ਤੇ ਚੱਲ ਕੇ ਹੀ ਪਰਮੇਸ਼ਰ ਦੀ ਪ੍ਰਾਪਤੀ ਹੁੰਦੀ ਹੈ। ਹਰ ਧਰਮ ਦੇ ਆਪਣੇ ਅਸੂਲ ਨੇ ਤੇ ਪਰਖ ਵੀ ਹੁੰਦੀ ਹੈ। ਉੱਥੇ ਕੈਨੇਡਾ ਦੇ ਵਿੱਚ ਗੁਰਦੁਆਰਾ ਹੈ ਦਮਦਮੀ ਟਕਸਾਲ ਦਾ, ਅੰਮ੍ਰਿਤ ਪ੍ਰਕਾਸ਼, ਸ਼੍ਰੀਮਾਨ ਪੰਥ ਰਤਨ ਸੰਤ ਗਿਆਨੀ ਸੁੰਦਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ ਤੱਤ ਬੇਤੇ ਹੋਏ ਨੇ ਉਹਨਾਂ ਦੇ ਨਾਮ ਤੇ। ਉੱਥੇ ਜਦੋਂ ਕੈਨੇਡਾ ਦੇ ਵਿੱਚ ਸਰੀ ਦੇ ਵਿੱਚ ਜਾਂ ਇੱਧਰ ਵੈਨਕੂਵਰ ਸਾਈਡ ਡੈਲਟਾ ਸਾਈਡ ਜਦੋਂ ਨਗਰ ਕੀਰਤਨ ਨਿਕਲਦੇ ਆ, ਤਾਂ ਇੱਕ ਮੁਸਲਮਾਨ ਸੱਜਣ ਆਪਦਾ ਮਸੱਲਾ ਵਿਛਾ ਕੇ ਜਿੱਥੇ ਵੀ ਨਗਰ ਕੀਰਤਨ ਹੋਵੇ, ਸਰੀ 'ਚ ਹੋਵੇ ਜਾਂ ਗੁਰਦੁਆਰਾ ਅੰਮ੍ਰਿਤ ਪ੍ਰਕਾਸ਼ ਹੋਵੇ, ਉੱਥੇ ਆਪਦਾ ਜਿੱਧਰ ਦੀ ਨਗਰ ਕੀਰਤਨ ਲੰਘਣਾ ਹੈ ਉਹ ਮਸੱਲਾ ਵਿਛਾ ਕੇ ਉਹਨੇ ਬਹਿ ਜਾਣਾ। ਉਹਨੂੰ ਕਿਸੇ ਨੇ ਪੁੱਛਿਆ ਵੀ ਤੂੰ ਮੁਸਲਮਾਨ ਹੋ ਕੇ ਇਹ ਕੰਮ ਕਰਦਾ ਹੈ, ਉਹ ਕਹਿੰਦਾ ਜਦੋਂ ਇਹੋ ਜਿਹਾ ਕੋਈ ਸਮਾਗਮ ਹੁੰਦਾ ਹੈ ਤਾਂ ਆਪਾਂ ਤੇ ਸ਼ਹੀਦ ਕਹਿ ਦਿੰਦੇ ਹਾਂ, ਹਿੰਦੂ ਧਰਮ ਵਾਲੇ ਦੇਵੀ ਦੇਵਤੇ ਕਹਿ ਦਿੰਦੇ ਆ, ਪਵਿੱਤਰ ਰੂਹਾਂ ਦੇ ਅੱਡ ਅੱਡ ਨਾਮ ਨੇ, ਅੱਡ ਅੱਡ ਤਾਕਤਾਂ ਦੇ ਮਾਲਕ ਮੰਨੀਆਂ ਜਾਂਦੀਆਂ ਨੇ ਪਵਿੱਤਰ ਰੂਹਾਂ। ਮੁਸਲਮਾਨ ਫਰਿਸ਼ਤੇ ਕਹਿ ਦਿੰਦੇ, ਪਾਕ ਰੂਹਾਂ ਜਾਂ ਫਰਿਸ਼ਤੇ ਕਹਿ ਦਿੰਦੇ,
ਉਹ ਕਹਿੰਦਾ ਜਦੋਂ ਇਹੋ ਜਿਹੇ ਸਮਾਗਮ ਹੁੰਦੇ ਨੇ ਧਰਮ ਦੇ ਉਹਦੇ ਕਹਿਣ ਮੁਤਾਬਕ, ਕਿਉਂ ਇਸ ਚੀਜ਼ ਦਾ ਸਬੂਤ ਤੇ ਕੋਈ ਹੁੰਦਾ ਨਹੀਂ ਵੀ ਜੇ ਕੱਲ ਨੂੰ ਕੋਈ ਕਵੇ ਵੀ ਮੈਨੂੰ ਸ਼ਹੀਦੀ ਪਹਿਰੇ ਦੇ ਦਰਸ਼ਨ ਕਰਾਓ ਤਾਂ ਸ਼ਹੀਦੀ ਪਹਿਰਾ ਦਰਸ਼ਨ ਨਹੀਂ ਕੋਈ ਕਰਾ ਸਕਦਾ, ਕੋਈ ਮਹਾਂਪੁਰਸ਼ ਹੋਵੇ ਕਰਾ ਦੇ ਵੱਖਰੀ ਗੱਲ ਹੈ, ਹਰੀ ਸਰੀ ਦੇ ਵੱਸ ਦੀ ਗੱਲ ਨਹੀਂ ਹੈ। ਇੱਕ ਭਾਵ ਬੰਦਾ ਚੜ੍ਹਦੀ ਕਲਾ 'ਚ ਰਹਿੰਦਾ ਹੈ, ਪੋਜ਼ਿਟਿਵ ਰਹਿੰਦਾ ਹੈ, ਹਿੰਮਤ ਨਹੀਂ ਹਾਰਦਾ, ਪਰਵਾਹ ਨਹੀਂ ਕਰਦਾ ਜੇ ਨਾ ਵੀ ਦਿਖੇ ਕਿਸੇ ਨੂੰ ਇਹੋ ਜਿਹੀ ਚੀਜ਼ ਤਾਂ। ਉਹ ਸੱਜਣ ਕਹਿੰਦਾ ਵੀ ਫਰਿਸ਼ਤਿਆਂ ਦੀ ਆਮ ਬਹੁਤ ਹੁੰਦੀ ਇਹੋ ਜਿਹੇ ਸਮਾਗਮਾਂ 'ਚ, ਅਤੇ ਇੱਥੇ ਜਿਹੜਾ ਪੂਜਾ ਪਾਠ ਨਮਾਜ਼ ਕੀਤੀ ਜਾਵੇ ਦੁਆ ਕੀਤੀ ਜਾਵੇ ਉਹ ਛੇਤੀ ਪੂਰੀ ਹੁੰਦੀ ਇੱਦਾਂ ਸਮਾਗਮਾਂ 'ਚ। ਚਲੋ ਸੱਜਣ ਨੇ ਗੱਲ ਸੁਣਾਈ, ਉਹ ਕਹਿੰਦੇ ਜਿਹੜੇ ਸਾਡੇ ਬਜ਼ੁਰਗ ਸੀ ਨਾ, ਇੱਕ ਸਾਡਾ ਬਜ਼ੁਰਗ ਪਾਕਿਸਤਾਨ ਦੀ ਗੱਲ ਹੈ ਅਤੇ ਪੁਰਾਣਾ ਸਮਾਂ ਉਦੋਂ ਪਾਕਿਸਤਾਨ ਤਾਂ ਨਹੀਂ ਸੀ ਬਣਿਆ, ਚਲੋ ਵੰਡ ਹੋ ਗਈ ਬਾਅਦ ਦੇ ਵਿੱਚ, ਮਸੀਤ ਦੇ ਵਿੱਚ ਰਾਤ ਕੱਟਣ ਵਾਸਤੇ ਠਹਿਰ ਗਿਆ, ਰਾਤ ਪੈ ਗਈ। ਹੁਣ ਇੱਕ ਔਰਤ ਉਹ ਵੀ ਭਰ ਜਵਾਨੀ 'ਚ ਮੁਸਲਮਾਨਾਂ 'ਚੋਂ ਹੀ, ਉਹ ਵੀ ਕਿਤੇ ਜਾ ਰਹੀ ਸੀ, ਰਾਤ ਪੈ ਗਈ ਅਤੇ ਮਸੀਤ 'ਤੇ ਰਾਤ ਕੱਟਣ ਆ ਗਈ। ਹੁਣ ਇਹ ਵੀ ਜਵਾਨ, ਇਹਨਾਂ ਦਾ ਬਜ਼ੁਰਗ ਵੀ ਅਤੇ ਉਹ ਔਰਤ ਵੀ ਜਵਾਨ, ਹਾਲਾਂਕਿ ਮੁਸਲਮਾਨਾਂ ਵਿੱਚ ਵਿਆਹ ਦੀ ਕੋਈ ਇੱਦਾਂ ਦੀ ਬੰਦਿਸ਼ ਤਾਂ ਹੈ ਨਹੀਂ, ਤਿੰਨ ਤਿੰਨ ਵਿਆਹ ਮੇਰੇ ਖਿਆਲ ਨਾਲ ਚਾਰ ਚਾਰ ਵੱਧ ਵੀ ਹੋ ਸਕਦੇ, ਤਾਂ ਕੋਈ ਇੱਦਾਂ ਦੀ ਬੰਦਿਸ਼ ਤਾਂ ਜਾਪਦੀ ਨਹੀਂ ਆ। ਦੇਖਣ ਤੋਂ ਬਹੁਤਾ ਉਹ ਜਾਣਦੇ ਹੋਣਗੇ ਜਿਹੜੇ ਪੜ੍ਹਦੇ ਹੋਣਗੇ ਇਹਨਾਂ ਦਾ ਸਾਹਿਤ, ਪਰ ਇੱਕ ਗੱਲ ਦੀ ਬੰਦਿਸ਼ ਹੈ ਵੀ ਬਿਨਾਂ ਨਿਕਾਹ ਤੋਂ ਉਹਦੀ। ਤਾਂ ਉਹਨੇ ਫਿਰ, ਹੁਣ ਰਾਤ ਹਨੇਰਿਆ ਸੀ, ਚਾਨਣ ਕਰਨ ਵਾਸਤੇ ਅੱਗ ਬਾਲੀ, ਇਹਨਾਂ ਦਾ ਬਜ਼ੁਰਗ ਵੀ ਜਵਾਨ, ਉਹ ਬੀਬੀ ਵੀ ਜਵਾਨ, ਤਾਂ ਮਨ ਤਾਂ ਫਿਰ ਡੋਲ ਹੀ ਜਾਂਦਾ ਹੈ। ਇੱਦਾਂ ਦੀ ਗੱਲ ਬਣੀ ਤਾਂ ਇਹਨੇ, ਇਹਨਾਂ ਦਾ ਬਜ਼ੁਰਗ ਉਹ ਮੌਲਵੀ ਸੀ, ਉਹਦੇ ਮਨ 'ਚ ਆਇਆ ਵੀ ਯਾਰ ਇਹ ਤਾਂ ਮਨ ਤਾਂ ਚਲੋ ਡੋਲਦਾ ਪਿਆ ਹੈ ਪਰ ਜਿਹੜੀ ਗੱਲ ਗਲਤ ਹੈ ਉਹ ਤਾਂ ਗਲਤੀ ਹੈ। ਤਾਂ ਜਦੋਂ ਉਹਦੇ ਮਨ ਦੇ ਵਿੱਚ ਮਾੜਾ ਖਿਆਲ ਆਵੇ ਉਹ ਜਿਹੜੀ ਅੱਗ ਬਲਦੀ ਸੀ ਉਹਦੇ 'ਚ ਹੱਥ ਪਾ ਦੇ, ਜਦੋਂ ਉਹਦੇ ਮਨ 'ਚ ਮਾੜਾ ਖਿਆਲ ਆਵੇ, ਜਿਹੜੀ ਅੱਗ ਬਲਦੀ ਪਈ ਸੀ ਨਾ ਦੋਵਾਂ ਦੇ ਵਿਚਕਾਰ, ਉਹ ਵੀ ਇੱਕ ਬੰਨੇ ਗੁੱਠ 'ਚ ਰਾਤ ਕੱਢਦੀ ਪਈ ਇਹ ਵੀ ਮਸੀਤ ਦੇ ਵਿੱਚ, ਉਹ ਹੱਥ ਪਾ ਦੇਵੇ। ਇੱਦਾਂ ਉਹਨੇ ਕਿਸੇ ਤਰ੍ਹਾਂ ਰਾਤ ਕੱਟੀ ਆਪਦੀ, ਅਤੇ ਫਿਰ ਤੁਹਾਨੂੰ ਪਤਾ ਪੁਰਾਣੇ ਬਜ਼ੁਰਗ ਸੀ ਸਵੇਰੇ ਟਾਈਮ ਨਾਲ ਜਾਗ ਹੀ ਪੈਂਦੇ ਸਾਰੇ, ਅੱਜ ਕੱਲ੍ਹ ਵਾਲੀ ਗੱਲ ਤਾਂ ਹੈ ਨਹੀਂ। ਤਾਂ ਉਹਦਾ ਹੱਥ ਸੜ ਗਿਆ ਅਤੇ ਪਰ ਉਹਨੇ ਆਪਣਾ ਧਰਮ ਰੱਖਿਆ ਅਤੇ ਧਰਮ 'ਤੇ ਕਾਇਮ ਰਿਹਾ, ਉਹ ਆਪਣੇ ਰਾਹ ਪੈ ਗਿਆ, ਉਹ ਬੀਬੀ ਆਪਣੇ ਰਾਹ ਪੈ ਗਈ, ਹਾਲਾਂਕਿ ਮੁਸਲਮਾਨਾਂ 'ਚ ਵਿਆਹ ਦੀ ਕੋਈ ਇੱਦਾਂ ਦੀ ਬੰਦਿਸ਼ ਨਹੀਂ ਪਰ ਉਹ ਧਰਮ 'ਤੇ ਕਾਇਮ ਰਿਹਾ। ਤਾਂ ਉਹਨੇ ਫਿਰ ਉਹਨਾਂ ਦੇ ਪਰਿਵਾਰ ਨੇ ਇਹ ਗੱਲ ਦੱਸੀ ਕਿ ਜਦੋਂ ਵੀ ਸਾਡੇ ਬਜ਼ੁਰਗ ਨੂੰ ਕੋਈ ਲੋੜ ਪੈਣੀ ਨਾ, ਉਹ ਮੌਲਵੀ ਨੂੰ, ਉਹ ਜਿਹੜਾ ਹੱਥ ਸੜਿਆ ਸੀ ਉਹਦੇ ਵੱਲ ਉਹਨੇ ਵੇਖ ਕੇ ਕਹਿਣਾ, ਖੁਦਾ ਦੇਖ ਲਾ ਤੇਰੇ ਧਰਮ ਬਦਲੇ, ਤੇਰੇ ਅਸੂਲ ਬਦਲੇ, ਹੱਥ ਸੜਾਇਆ ਆਹ ਚੀਜ਼ ਭੇਜ ਦੇ। ਉਹ ਕਿਸੇ ਨਾ ਕਿਸੇ ਤਰ੍ਹਾਂ ਜਿਹੜੀ ਵੀ ਇੱਛਾ ਕਰਦਾ ਸੀ, ਉਹ ਸਵੇਰੇ ਸ਼ਾਮ ਇੱਕ ਦਿਨ ਬਾਅਦ ਉਹ ਕੰਮ ਉਹਦਾ ਪੂਰਾ ਹੁੰਦਾ ਸੀ। ਤਾਂ ਧਰਮ ਦਾ ਸੌਖਾ ਜਿਹਾ ਅਰਥ ਕੀ ਹੈ ਵੀ ਜਿਹੜੇ ਅਸੂਲ ਆਪਾਂ ਧਾਰਨ ਕਰ ਲਏ ਫਿਰ ਉਹਦੇ ਤੋਂ ਪਿੱਛੇ ਨਹੀਂ ਹਟਣਾ, ਤੇ ਜੇ ਪਰਖ ਦੇ ਵਿੱਚੋਂ ਪਾਸ ਵਾਹਿਗੁਰੂ ਕਰ ਦੇਵੇ, ਪਰਖ ਵੀ ਉਹ ਆਪ ਹੀ ਪਾਉਂਦਾ ਹੈ, ਪ੍ਰਸ਼ਨ ਵੀ ਤੇ ਟੀਚਰ ਹੀ ਪਾਉਂਦੇ ਆ ਨਾ, ਤੇ ਪੜ੍ਹਾਉਂਦੇ ਵੀ ਆਪ ਹੀ ਆ ਵੀ ਪੜ੍ਹ ਕੇ ਪਾਸ ਹੋ ਜਾਓ, ਜੇ ਕਿਰਪਾ ਕਰਕੇ ਉਹ ਪਾਸ ਕਰ ਦੇਵੇ ਤਾਂ ਫਿਰ ਜੋ ਵੀ ਕੋਈ ਫੁਰਨਾ ਕਰਦਾ ਹੈ ਉਹਦੀ ਵਾਹਿਗੁਰੂ ਪਰਮੇਸ਼ਰ ਫਿਰ ਮੰਨਣ ਲੱਗ ਪੈਂਦਾ ਹੈ, ਪੂਰੀ ਕਰਨ ਲੱਗ ਪੈਂਦਾ ਹੈ। ਇੱਦਾਂ ਦੀ ਇੱਕ ਸਾਖੀ ਬਾਬਾ ਫਰੀਦ ਸਾਹਿਬ ਦੇ ਜੀਵਨ ਦੇ ਵਿੱਚ ਵੀ ਆਉਂਦੀ ਹੈ। ਆਪਾਂ ਕਿਹੜੀ ਤੁਕ ਪੜ੍ਹਦੇ ਪਏ ਹਾਂ, ਧਰਮ ਧਾਮ, ਉਹ ਧਰਮ ਦਾ ਘਰ ਹੈ, ਅਧਰਮ ਦਾ ਨਹੀਂ, ਅਸੂਲਾਂ ਦਾ ਘਰ ਹੈ। ਜਿਹੜੇ ਅਸੂਲਾਂ 'ਤੇ ਰਹਿਣਗੇ, ਮਰਿਆਦਾ 'ਤੇ ਰਹਿਣਗੇ, ਉਹਨੂੰ ਉਹਦਾਂ ਦੀ ਪ੍ਰਾਪਤੀ ਹੋਊਗੀ, ਉਸ ਘਰ ਦੀ ਪ੍ਰਾਪਤੀ ਉਹਨਾਂ ਨੂੰ ਹੋਊਗੀ।
ਬਾਬਾ ਜੀ ਦੇ ਜੀਵਨ ਚ ਵੀ ਆਉਂਦੀ ਕਿ ਜਿਹੜੇ ਉਹਨਾਂ ਦੇ ਗੁਰੂ ਸੀ। ਠੀਕ ਹੈ, ਉਹਨਾਂ 12 ਸਾਲ ਤਪ ਕੀਤਾ, ਫਿਰ 12 ਸਾਲ ਪੁੱਠੇ ਲੜਕਦੇ ਰਹੇ, ਫਿਰ 12 ਸਾਲ ਉਹਨਾਂ ਆਪਣੇ ਗੁਰੂ ਦੀ ਸੇਵਾ ਕੀਤੀ। ਤੇ ਸੇਵਾ ਦੇ ਵਿੱਚ ਉਹ ਸਵੇਰੇ ਇਸ਼ਨਾਨ ਕਰਾਉਂਦੇ ਸੀ, ਗਰਮ ਪਾਣੀ ਕਰਕੇ ਇਸ਼ਨਾਨ ਕਰਾਉਣਾ। ਹੁਣ ਮੀਂਹ ਪੈ ਗਿਆ, ਅੱਗ ਦਾ ਪ੍ਰਬੰਧ ਨਾ ਹੋ ਸਕਿਆ ਤੇ ਰਾਤ ਦੂਰ ਅੱਗ ਬਲਦੀ ਦੇਖੀ। ਫਿਰ ਉਹਨਾਂ ਨੇ ਉੱਥੇ ਗਏ ਤੇ ਉਹ ਵੇਸਵਾ ਦਾ ਕੋਠਾ। ਹੁਣ ਵੇਸਵਾ ਦੇ ਮਨ ਚ ਆਇਆ ਵੀ ਅੱਧੀ ਰਾਤ ਸਾਧ ਨੇ ਤੇ ਇੱਥੇ ਆਉਣਾ ਨਹੀਂ, ਆ ਕਾਮ ਵਾਸ਼ਨਾ ਵਾਲਾ ਆਉਣਾ ਜਿਹੜਾ ਮੇਰੇ ਕੋਠੇ ਤੇ ਆਇਆ ਅੱਧੀ ਰਾਤ। ਬਾਬਾ ਜੀ ਫੱਕਰ ਲੋਕ, ਸਾਧੂ ਲੋਕ, ਫਕੀਰ ਲੋਕ ਜਾ ਕੇ ਕਹਿਣ ਲੱਗੇ ਅੱਗ ਚਾਹੀਦੀ ਹੈ, ਪਾਣੀ ਤੱਤਾ ਕਰਨਗੇ, ਇਸ਼ਨਾਨ ਕਰਾਉਣਗੇ ਆਪਣੇ ਗੁਰੂ ਦਾ, ਆਪਣੇ ਪੀਰ ਦਾ, ਮੁਰਸ਼ਦ ਦਾ। ਹੁਣ ਉਹਨੇ ਅੱਗਿਓਂ ਟੌਂਚ ਕੀਤੀ, ਕਹਿੰਦੀ ਅੱਗ ਤੇ ਮੈਨੂੰ ਵੀ ਚਾਹੀਦੀ ਹੈ। ਉਹਦਾ ਹੋਰ ਪਾਸੇ ਇਸ਼ਾਰਾ, ਮਾੜੇ ਪਾਸੇ ਇਸ਼ਾਰਾ, ਵੀ ਕਾਮ ਦੀ ਅੱਗ ਤੇ ਮੈਨੂੰ ਵੀ ਚਾਹੀਦੀ, ਨਹੀਂ ਤੇ ਹੋਰ ਅੱਧੀ ਰਾਤ ਤੂੰ ਮੇਰੇ ਕੋਠੇ ਤੇ ਕੀ ਲੈਣਾ ਆ। ਉਹ ਕਹਿੰਦੇ ਮਾਤਾ, ਬੀਬੀ, ਭੈਣ, ਵੀ ਉਹ ਅੱਗ ਦਾ ਗਾਹਕ ਮੈਂ ਨਹੀਂ ਹੈ। ਹੁਣ ਰਾਤ ਨੂੰ ਉਹੋ ਹੀ ਜਾਗਦੇ ਨਾ, ਜਾਂ ਤੇ ਰੱਬ ਦੇ ਪਿਆਰੇ ਜਾਗਦੇ ਆ ਜਾਂ ਮਾੜੇ ਬੰਦੇ ਜਾਗਦੇ, ਤੇ ਜੇ ਰਾਤ ਜਾਗ ਕੇ ਬੰਦਗੀ ਨਹੀਂ ਕਰਨੀ ਤੇ ਫਿਰ ਬਾਬਾ ਬੁੱਲੇ ਸ਼ਾਹ ਕਹਿੰਦਾ ਤੇਰੇ ਨਾਲ ਉਹਦੇ ਫਿਰ ਕੁੱਤੇ ਚੰਗੇ ਆ, ਰਾਖੀ ਤੇ ਕਰਦੇ ਆ ਨਾ ਭੌਂਕ ਕੇ ਆਪਦੇ ਮਾਲਕ ਦੇ ਘਰ, ਜੇ ਐਵੇਂ ਹੀ ਜਾਗੀ ਜਾਣਾ ਰਾਤ ਸਾਰੀ। ਰਾਤੀ ਜਾਗੇ ਛੇਕ ਸਤਾਵੇ, ਰਾਤੀ ਜਾਗਣ ਕੁੱਤੇ, ਤੂੰ ਕਿਉਂ ਉੱਤੇ ਜਾਂ ਤੈਂ ਕੁੰਨ ਉੱਤੇ, ਤੂੰ ਉਹਨਾਂ ਤੋਂ ਉੱਤੇ ਤਾਂ ਨਹੀਂ ਨਾ ਜੇ ਜਾ ਕੇ ਬੰਦਗੀ ਨਹੀਂ ਕਰਨੀ। ਤਾਂ ਬਾਬਾ ਜੀ ਕਹਿੰਦੇ ਮੈਨੂੰ ਤਾਂ ਅੱਗ ਚਾਹੀਦੀ ਆ, ਮੈਂ ਅੱਗ ਲੈ ਕੇ ਜਾਊਂਗਾ ਇੱਥੋਂ, ਕੋਲੇ ਮੱਘ ਦੇ ਲੈ ਕੇ ਜਾਊਂਗਾ, ਪਾਣੀ ਗਰਮ ਕਰੂੰਗਾ, ਬਾਲੂੰਗਾ, ਪੀਰ ਦਾ ਇਸ਼ਨਾਨ ਕਰਾਊਂਗਾ। ਉਹਨੇ ਫਿਰ ਖਿਜੀ ਨੇ, ਗੁੱਸੇ ਦੀ ਮਾਰੀ ਨੇ ਆਖਿਆ ਇੱਕ ਆਨਾ ਦੇ। ਹੁਣ ਬਾਬਾ ਜੀ ਫੱਕਰ ਲੋਕ, ਸਾਈਂ ਲੋਕ, ਉਹ ਕਿਹੜਾ ਪੈਸੇ ਬੰਨਦੇ ਆ ਨਾਲ, ਉਹਨਾਂ ਆਖਿਆ ਆਨਾ ਤੇ ਹੈ ਨਹੀਂ। ਤਾਂ ਫਿਰ ਉਹਨੇ ਅੱਖ ਵੱਲ ਇਸ਼ਾਰਾ ਕੀਤਾ, ਬਾਬਾ ਜੀ ਨੇ ਕਹਿੰਦੇ ਆਪਦੀ ਅੱਖ ਦਾ ਆਨਾ ਮੈਂ ਡੇਲਾ ਕੱਢ ਕੇ ਰੱਖਤਾ, ਆ ਚੁੱਕ ਕੇ ਆ ਹੈਗਾ ਜੀ। ਫਿਰ ਹੁਣ ਜਿਹੜਾ ਰੱਬ ਦੇ ਰਾਹ ਤੇ ਚੱਲਦਾ ਹੈ, ਮਹਾਰਾਜ ਜੀ ਕੀ ਕਹਿੰਦੇ ਹਨ, ਵਿੱਚ ਕਰਤਾ ਪੁਰਖ ਖਲੋਆ, ਵਾਲ ਨਾ ਵਿੰਗਾ ਹੋਆ। ਜਿਹੜਾ ਧਰਮ ਦੇ ਰਸਤੇ ਤੇ ਚੱਲਦਾ ਹੈ, ਉਹਨੂੰ ਪਤਾ ਲੱਗੇ ਨਾ ਲੱਗੇ, ਕਈ ਵਾਰੀ ਇੱਦਾਂ ਜਾਪਦਾ ਵੀ ਇਹ ਚੀਜ਼ 'ਚ ਨੁਕਸਾਨ ਹੋਇਆ, ਪਰ ਨੁਕਸਾਨ ਨਹੀਂ ਹੁੰਦਾ ਉਹਦੇ। ਉਹਨਾਂ ਪੱਟੀ ਬੰਨ ਲਈ। ਹੁਣ ਗੁਰੂ ਉਹਨਾਂ ਦਾ ਪੂਰਾ ਸੀ, ਮੁਰਸ਼ਦ ਉਹਨਾਂ ਦਾ ਪੂਰਾ ਸੀ, ਪੀਰ ਉਹਨਾਂ ਦਾ ਪੂਰਾ ਸੀ, ਇਸ਼ਨਾਨ ਕਰਾਇਆ ਸਭ ਕੁਝ। ਜਦੋਂ ਨਿਗਾਹ ਮਾਰੀ ਤਾਂ ਉਹਨਾਂ ਆਖਿਆ ਵੀ ਇਹ ਪੱਟੀ ਕਾਹਦੇ ਵਾਸਤੇ ਬੰਨੀ ਹੈ। ਉਹ ਕਹਿੰਦੇ ਮਹਾਰਾਜ ਰਹਿਣ ਦਿਓ, ਕਿਉਂ ਜਿੱਥੇ ਸੇਵਾ ਕਰਨੀ ਆ ਉੱਥੇ ਜਿਤਾਉਣਾ ਵੀ ਨਹੀਂ ਆ, ਥੋੜ੍ਹੀ ਜਿਹੀ ਕਰਕੇ ਤੇ ਟੌਰ ਬੰਨਣ ਲੱਗ ਪੈਣਾ। ਮਹਾਰਾਜ ਕਹਿੰਦੇ ਇੱਦਾਂ ਨਹੀਂ ਗੱਲ ਚੱਲਣੀ, ਸਿਰ ਦੀਜੈ ਕਾਣ ਨਾ ਕੀਜੈ, ਜਿਤਾਓ ਨਾ, ਕਾਨ ਕਨੋੜ ਨਾ ਕਰੋ। ਇਹ ਨਾ ਕਹੋ ਵੀ ਮੈਂ ਇੰਨੀ ਸੇਵਾ ਕਰਦਾ ਪਿਆ। ਹੁਣ ਉਹਨਾਂ ਨੇ ਆਪਦੇ ਗੁਰੂ ਨੂੰ ਨਹੀਂ ਦੱਸਿਆ, ਪੱਟੀ ਬੰਨੀ ਅੱਖ ਤੇ, ਜਿਤਾਉਣਾ ਨਹੀਂ ਹੈ ਇੱਥੇ ਸੇਵਾ ਕਰਕੇ, ਜਿਹਨੇ ਜਿਤਾਤਾ ਉਹਦੀ ਸੇਵਾ ਦਾ ਮੁੱਲ ਵੀ ਨਹੀਂ ਪੈਂਦਾ। ਚਲੋ ਗੁਰੂ ਪੂਰਾ ਸੀ, ਉਹਨਾਂ ਆਖਿਆ ਖੋਲ ਤੇ ਸਹੀ, ਉਹ ਵੀ ਜਾਣੀ ਜਾਣ ਸੀ। ਜਦੋਂ ਖੋਲਿਆ ਤੇ ਉਹ ਅੱਖ ਉਹਨਾਂ ਦੀ ਸਾਬਤ ਨਿਕਲੀ। ਪਰ ਕੱਲ ਨੂੰ ਕੋਈ ਕਹਿ ਨਾ ਦੇਵੇ ਕਿ ਅੱਖ ਬਾਬਾ ਜੀ ਨੇ, ਬਾਬਾ ਫਰੀਦ ਸਾਹਿਬ ਨੇ ਕੱਢ ਕੇ ਦਿੱਤੀ ਨਹੀਂ ਸੀ, ਉਹ ਅੱਖ ਦੂਜੀ ਅੱਖ ਨੂੰ ਛੋਟੀ ਸੀ। ਜਿਵੇਂ ਕਹਿ ਦਿੰਦੇ ਨਾ ਵੀ ਅਮਰ ਸ਼ਹੀਦ ਸੰਤ ਬਾਬਾ ਜਰਨੈਲ ਸਿੰਘ ਜੀ ਦੀ ਇੱਕ ਅੱਖ ਛੋਟੀ ਸੀ, ਬਾਬਾ ਫਰੀਦ ਸਾਹਿਬ ਦੇ ਪਰਿਵਾਰ ਦੇ ਵਿੱਚ ਵੀ ਜਿਹੜੇ ਅੱਗੇ ਜੀ ਹੁੰਦੇ ਹੋਏ ਨੇ ਉਹਨਾਂ ਦੀ ਪੀੜ੍ਹੀ 'ਚ, ਇਹ ਇੱਕ ਰਵਾਇਤ ਹੈ, ਸੱਚ ਤਾਂ ਹੁਣ ਵਾਹਿਗੁਰੂ ਜਾਣੇ। ਇੱਕ ਅੱਖ ਉਹਨਾਂ ਦੀ ਥੋੜ੍ਹੇ ਫਰਕ ਹੁੰਦਾ, ਛੋਟੀ ਹੁੰਦੀ। ਤਾਂ ਇਹ ਸਾਖੀ ਆਉਂਦੀ ਆ, ਤਾਂ ਗੁਰਬਾਣੀ 'ਚ ਕੀ ਕਿਹਾ ਵੀ ਗਲੀਏ ਚਿੱਕੜ ਦੂਰ ਘਰ, ਨਾਲ ਪਿਆਰੇ ਨੇਹੋ, ਚੱਲਾਂ ਤਾਂ ਭਿੱਜੈ ਕੰਬਲੀ, ਰਹਾਂ ਤਾਂ ਟੁੱਟੈ ਨੇਹੋ। ਤਾਂ ਅੱਗੇ ਮਹਾਰਾਜ ਕੀ ਜਵਾਬ ਦਿੰਦੇ ਵੀ ਭਿੱਜੋ ਸਿੱਜੋ ਕੰਬਲੀ, ਅੱਲੈ ਵਰਸੈ ਮੇਹੋ, ਜਾਏ ਮਿਲਾ ਤੇ ਨਾ ਸੱਜਣਾ, ਟੁੱਟੋ ਨਾ ਹੀ ਨੇਹੋ।
ਤਾਂ ਜਿਹੜਾ ਵੀ ਧਰਮ ਧਾਰਨ ਕਰ ਲਿਆ ਉਹਦੀ ਪਰਖ ਹੋਊਗੀ। ਹੁਣ ਘਨ ਹਰ ਬੂੰਦ ਬਸੋਰੋ ਮਾਵਲ ਕੁਸੁਮ ਬਸੰਤ ਗਨੰਤ ਨਾ ਆਵੇ ਰਵ ਸਸ ਕਿਰਨ ਉਧਰ ਸਾਗਰ ਕੋ ਗੰਗ ਤਰੰਗ ਅੰਤ ਕੋ ਪਾਵੇ ਰੁਦਰ ਧਿਆਨ ਗਿਆਨ ਸਤਿਗੁਰ ਕੇ ਕਾਬਜਨ ਭਲ ਉਹਨੇ ਜੋ ਗਾਵੇ ਭੱਲੇ ਅਮਰਦਾਸ ਗੁਣ ਤੇਰੇ ਤੇਰੀ ਉਪਮਾ। ਹੁਣ ਉਹਨਾਂ ਨੇ ਕੀ ਧਰਮ ਧਾਰਨ ਕੀਤਾ ਸੀ ਵੀ ਮਹਾਰਾਜ ਗੁਰੂ ਅੰਗਦ ਦੇਵ ਸਾਹਿਬ ਦਾ ਬਿਆਸ ਨਦੀ ਚੋ ਗਾਗਰ ਭਰ ਕੇ ਲਿਆਣ ਕੇ ਸਾਫ਼ ਸਵੱਛ ਜਲ ਦੇ ਨਾਲ ਇਸ਼ਨਾਨ ਕਰਾਉਣਾ ਤੇ ਪਰਖ ਹੋਈ ਨਹੀਂ। ਫਿਰ ਜਦੋਂ ਫਲ ਦੇਣ ਦੀ ਕਿਰਪਾ ਦੀ ਵਾਰੀ ਆਈ ਫਿਰ ਪਰਖ ਵੀ ਕਿੱਡੀ ਵੱਡੀ ਹੋਈ, ਜਲਾਹੇ ਦੀ ਸਾਕੀ ਕਿੱਡੀ ਪ੍ਰਸਿੱਧ। ਤਾਂ ਜਿਹੜਾ ਵੀ ਧਰਮ ਧਾਰਨ ਕਰੇਗਾ ਉਹਦੀ ਪਰਖ ਹੋਵੇ। ਤਾਂ ਹੇ ਸੱਚੇ ਪਾਤਸ਼ਾਹ ਤੁਸੀਂ ਧਰਮ ਦਾ ਘਰ ਹੋ, ਧਰਮ ਦਾ ਘਰ ਨਹੀਂ ਅਸੂਲਾਂ ਦਾ ਘਰ ਹੋ। ਧਰਮ ਤੇ ਚੱਲਿਆ ਹੀ ਆਪ ਜੀ ਦੀ ਪ੍ਰਾਪਤੀ ਹੁੰਦੀ, ਇਸ ਤਰ੍ਹਾਂ ਨਹੀਂ। ਇਸ ਕਰਕੇ ਮਹਾਰਾਜ ਕੀ ਕਹਿੰਦੇ ਨੇ, ਧਰਮ ਧਾਮ ਔਰ ਸੋ ਭਰਮ ਰਹਿਤ। ਹੇ ਅਕਾਲ ਪੁਰਖ ਸੱਚੇ ਪਾਤਸ਼ਾਹ ਜੀ, ਆਪ ਹਰ ਪ੍ਰਕਾਰ ਦੇ ਭਰਮ ਤੋਂ ਰਹਿਤ ਹੋ। ਔਰ ਸੋ ਦਾ ਅਰਥ ਸ੍ਰੇਸ਼ਟ, ਜਿੱਥੇ ਧਰਮ ਦਾ ਧਾਮ ਹੋ, ਪੁੰਨ ਸਰੂਪ ਹੋ, ਭਰਮਾਂ ਤੋਂ ਰਹਿਤ ਹੋ। ਅਭੂਤ ਅਲੱਖ ਅਭੇਸ, ਅਭੇਸ ਕੋਈ ਖਾਸ ਲਿਬਾਸ ਨਹੀਂ, ਅਭੂਤ ਅਸਚਰਜ ਸਰੂਪ ਹੋ। ਔਰ ਕੋਈ ਵੀ ਮਲਨ ਤੇ ਚੰਚਲ ਮਨ ਵਾਲਾ ਆਪ ਜੀ ਨੂੰ ਅਲੱਖ ਜਾਣ ਨਹੀਂ ਸਕਦਾ, ਉਹਨਾਂ ਦੀ ਪਹੁੰਚ ਤੋਂ ਪਰੇ ਹੋ। ਅਲੱਖ ਜਿਹੜਾ ਲਖਿਆ ਨਾ ਜਾਵੇ, ਮੈਨੇ ਜਿਹੜਾ ਮਨ ਚੰਚਲ ਤੇ ਅਸ਼ੁੱਧ ਮਨ ਹੈ ਉਹਦੇ ਨਾਲ ਉਸ ਪਰਮੇਸ਼ਰ ਦੀ ਪ੍ਰਾਪਤੀ ਨਹੀਂ ਹੁੰਦੀ। ਅੰਗ ਰਾਗ ਨਾ ਰੰਗ ਜਾ ਕੇ ਹੈ, ਜਾਤ ਪਾਤ ਨਾ ਨਾਮ। ਹੇ ਅਕਾਲ ਪੁਰਖ ਵਾਹਿਗੁਰੂ ਸਾਹਿਬ ਜੀ, ਤੇਰਾ ਐਸਾ ਅਸਚਰਜ ਸਰੂਪ ਹੈ ਜਿਸ ਸਰੂਪ ਦੇ ਵਿੱਚ ਜੈਸਾ ਆਪ ਜੀ ਦਾ ਸਰੂਪ ਹੈ ਉਸ ਵਿੱਚ ਕੋਈ ਅੰਗ ਸਰੀਰ ਆਦਿਕ ਦਾ ਆਪ ਜੀ ਨੂੰ ਰਾਗ ਮੋਹ ਨਹੀਂ ਹੈ। ਹੁਣ ਸਾਨੂੰ ਤੇ ਸਰੀਰ ਦਾ ਮੋਹ ਹੁੰਦਾ ਹੈ ਤੇ ਅਸੀਂ ਦੇਹ ਅਧਿਆਸ ਦੇ ਵਿੱਚ ਹੀ ਰਹਿੰਦੇ ਹਾਂ ਤੇ ਆਪਣੇ ਆਪ ਨੂੰ ਸਾਰੀ ਉਮਰ ਸਰੀਰ ਹੀ ਸਮਝਦੇ ਹਾਂ। ਇਸ ਕਰਕੇ ਮਹਾਰਾਜ ਜੀ ਇਸ ਨੂੰ ਬੜਾ ਸੁੰਦਰ ਗੁਰਬਾਣੀ 'ਚ ਸਮਝਾਉਂਦੇ ਆ ਵੀ ਹਉਮੈ ਦੀਰਘ ਰੋਗ ਹੈ। ਦੀਰਘ ਮੈਨੇ ਬਹੁਤ ਚਿਰ ਪੁਰਾਣਾ, ਬਹੁਤ ਪੁਰਾਣਾ ਰੋਗ, ਭਾਵ ਜਦੋਂ ਵੀ ਕਿਸੇ ਨੇ ਜਨਮ ਧਾਰਿਆ ਉਹਨੇ ਆਪਣੇ ਆਪ ਨੂੰ ਸਰੀਰ ਹੀ ਮੰਨਿਆ ਮਰਨ ਤੱਕ। ਇਹ ਅੱਜ ਦਾ ਨਹੀਂ ਆ, ਪਤਾ ਨਹੀਂ ਕਿੰਨੇ ਜਨਮ ਲਏ ਹੋਣਗੇ, ਕਈ ਜਨਮ ਪਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬ੍ਰਿਖ ਜੋਇਓ। ਮਿਲ ਜਗਦੀਸ਼ ਮਿਲਨ ਕੀ ਬਰੀਆ, ਚਿਰੰਕਾਲ ਇਹ ਦੇਹ ਸੰਝਰੀਆ। ਤਾਂ ਜਿੰਨੇ ਵੀ ਸਰੀਰ ਧਾਰਨ ਕੀਤੇ ਆਪਦੇ ਆਪ ਨੂੰ ਸਰੀਰ ਹੀ ਸਮਝਿਆ, ਕਿਉਂ ਜਿਹੜੀ ਹਉਮੈ ਆ ਇਹ ਸਰੀਰ 'ਚ ਹੁੰਦੀ ਆ ਨਾ, ਤੇ ਜਿਹੜਾ ਮੋਹ ਆ ਉਹ ਸਰੀਰ ਦੇ ਸੰਬੰਧ 'ਚ ਹੁੰਦਾ ਹੈ। ਸਰੀਰ ਦਾ ਸੰਬੰਧ ਜਿਵੇਂ ਘਰ, ਮੇਰਾ ਘਰ, ਸਰੀਰ ਦਾ ਸੰਬੰਧ ਕੀ ਹੈ, ਰਿਸ਼ਤੇਦਾਰੀਆਂ, ਮੇਰੇ ਬੱਚੇ, ਮੇਰਾ ਪਰਿਵਾਰ। ਜਿੱਥੇ ਮੇਰਾ ਲੱਗੀ ਜਾਂਦਾ ਉਹ ਕੀ ਮੋਹ, ਜਿੱਥੇ ਮੈਂ ਆ ਗਿਆ ਉੱਥੇ ਕੀ ਹੋ ਗਈ ਹੰਗਤਾ ਹੰਕਾਰ। ਤਾਂ ਕਹਿੰਦੇ ਇਹ ਦੀਰਘ ਰੋਗ ਆ, ਬੜਾ ਪੁਰਾਣਾ, ਜਿੰਨੇ ਵੀ ਸਰੀਰ ਧਾਰਦੇ ਬਸ ਆਪਦੇ ਆਪ ਨੂੰ ਸਰੀਰ ਹੀ ਸਮਝ ਛੱਡਿਆ। ਪਰ ਵਾਹਿਗੁਰੂ ਪਰਮੇਸ਼ਰ ਇੱਦਾਂ ਦਾ ਨਹੀਂ ਵੀ ਜਿਹਨੂੰ ਆਪਦੇ ਸਰੀਰ ਦੇ ਨਾਲ ਮੋਹ ਹੈ, ਅੰਗਾਂ ਨਾਲ ਮੋਹ ਹੈ, ਚਿਹਰੇ ਨਾਲ ਮੋਹ ਜ਼ਿਆਦਾ ਹੁੰਦਾ ਨਾ। ਇਸ ਕਰਕੇ ਜਿੰਨਾ ਚਿਹਰੇ ਨੂੰ ਸ਼ੀਸ਼ਾ ਦਿਖਾਉਂਦੇ ਉਹਨਾਂ ਕਦੀ ਕਿਸੇ ਨੇ ਪੈਰਾਂ ਨੂੰ ਤਾਂ ਦਿਖਾਇਆ ਨਹੀਂ ਅਜੇ ਤੱਕ, ਇੱਦਾਂ ਮਹਾਂਪੁਰਸ਼ ਕਹਿੰਦੇ ਆ, ਸਿਆਣੇ ਸੰਤ ਕਹਿੰਦੇ। ਤਾਂ ਉਹਨੂੰ ਕਿਸੇ ਆਪਣੇ ਅੰਗ ਦੇ ਨਾਲ ਮੋਹ ਨਹੀਂ, ਰਾਗ ਨਹੀਂ। ਅੰਗ ਰਾਗ ਨਾ ਰੰਗ ਜਾ ਕੇ ਹੈ, ਨਾ ਹੀ ਉਸਦਾ ਕੋਈ ਰੰਗ ਹੈ। ਜਾ ਕੇ ਹੈ ਜਿਸਦਾ ਜਾਤ ਪਾਤ ਨਾ ਨਾਮ, ਨਾ ਹੀ ਉਸਦੀ ਕੋਈ ਜਾਤ ਪਾਤ ਬਰਾਦਰੀ ਆ, ਤੇ ਨਾ ਹੀ ਉਸਦਾ ਕੋਈ ਵਿਸ਼ੇਸ਼ ਨਾਮ। ਕਿਉਂ ਅੱਜ ਤੱਕ ਜਿੰਨੇ ਨਾਮ ਇਹ ਸਰੀਰਾਂ ਦੇ ਰੱਖੇ ਗਏ, ਜੰਮਿਆ ਸੀ ਤੇ ਨਾਂ ਰੱਖਿਆ,
जमण तो पहला की ना सी अजे तक नहीं किसी पता लगा। अच्छा जेड़ा ना जमण तो बाद रखता वो जदों शरीर खत्म हो जाएगा उदे बाद की नाम रहेगा जिहड़ी चीज विचों निकल जाएगी। इस करके कहिंदे जिहड़ी विच आत्मा ना उहदा इह नाम नहीं है शरीर का नाम, इत्थे ही मिलिया वा ते इत्थे ही इहने मड़ियां सड़ना। इस करके वह परमात्मा जिहड़ी आत्मा वा परमात्मा उहदा कोई खास नाम नहीं, विशेष नाम नहीं, ये सिर्फ समझण समझाउण वास्ते रखे ने। तां महाराज कहिंदे जात पात ना नाम, गर्भ गंजन दुष्ट भंजन मुक्त दायक काम। हे अकाल पुरख वाहिगुरु जी, आप हंकारियां दे गर्भ हंकार नूं गंजन नाश करन वाले हो, मेटन वाले हो। हर जीव अहंकार ना पावई वेद कूक सुनावे। परमात्मा नूं हौमै पसंद नहीं, वह इस करके पसंद नहीं कि जो भी काम कार साढ़े शरीर के विच चलता पिया है ये सब साडा मन ही करता है। ये जिन्हें धर्म ने अंतकरण के धर्म ने मन के धर्म ने करना भी मानने ते भोगना भी मानने, पर असी जदों अपनी हंगता विच ले आउने आ मन दे नाल जुड़ जाने तो उहदा सेक फिर सानू भी लगेगा ना। तां महाराज कहिंदे कि वाहिगुरु परमेशर नूं हौमे नहीं पाउंदी। आपां रोज पढ़दे हां अहंकारियां निंदकां पिठ दे नाम दिओ मुख लाया। एक बन्ने की दी उदाहरण आ हरनाक्ष दी, ये गल नहीं भी उहने बंदगी नहीं कीती, ताप नहीं कीता, जाप नहीं कीता, उन्हें इन्ना ताप किया उस ताप की हौमे हो गई कि मेरे तो वड्डा है ही कोई नहीं। अज भी तपस्वियां की घाट नहीं कोई। आ पिछे जे हरिद्वार कुंभ चलता सी, भावें कि कोरोना करके कोई इन्नी भीड़ नहीं कट्ठी हुई जिनी पहला आउंदी सी करोड़ां च। एक गल तो पक्की है रब का डर बहुत वड्डा वा, पर जिदा सियाने कहिंदे हुंदे रब नेड़े के कसुन नेड़े, रब तो भी ज्यादा दुनिया मौत का डर मानदी। हुण उत्थे हर साल करोड़ां च दुनिया इशनान करन जांदी सी, पर ऐरके करोना करके उन्नी नहीं गई। जिहड़े प्रेम वाले होणगे उस धर्म दे उहनां ते जाणा ही है। इसे करके मस्कीन जी एक गल बड़ी सोहनी कहिंदे हुंदे सी, उह कहिंदे रब नूं मन्नण तों पहलां मौत नूं मन्नो। जे मौत नूं नहीं ना मन्निया फिर रब तों जाके उह चीज़ां ही मंगांगे जिहड़ियां फिर खिच के दुनिया च लियाउंदियां। जिन्हें मौत नूं मन लिया पहलां भी सब कुछ नाशवान आ खत्म हो जाणा, उह फिर रब तों उह चीज़ मंगूगा जिहड़ी दुनिया नाल संबंध नहीं रखदी, जिवें बंदगी हो गई, भगती हो गई, नाम हो गया। तो महाराज सच्चे पातशाह रहो विचार, तो इन्नी संगत नहीं गई जिन्नी उत्थे जांदी सी, क्यों मौत का भय बहुत है। तो महाराज वाहिगुरु परमेशर दी एक सुभा की गल दसते ने कि उन्होंने हौमै पसंद नहीं, भावें कि हरनाक्ष बड़ा वड्डा तपस्वी सी, बड़े ताप वाला सी, तां वो जिहड़ा ताप वाला सी तपस्वी अज भी बड़े है। उत्थे इंटरव्यू दिखाते पे सी, तुसी मन्नोगे, मन्नण चाहुंदी नहीं गल, पर वो जिदा दिखाते पे सी। एक सज्जन है साधु है, उन्हें 10 साल हो गए, उन्हें अपनी बांह खड़ी बन छड़ी है 10 साल, ये गल मनन चाहती है। अज भी तपस्वी है, उन्हें बांह ही सका छड़ी है, बन छड़ी है रस्से दे नाल,
एक सज्जन इदां दा है जिन्हों किन्ने साल हो गए ने वो बैठा ही नहीं आ खलोता वा ते उन्हें रस्से बने आ एडे एडे तपस्वी शायद उन्हों 10 साल हो गए खलोता ही आ वाहिगुरु नू कौन पसंद आया है गरीब निम्रता वाले भगत नामदेव जी। एक गल चेते रखनी चाहिदी है परमात्मा अपने साधन नाल नहीं मिलता। किन्ना क बंदा साधन कर लूगा गिनती दे साधना नाल पुन्ना नाल नहीं प्राप्ति होती। ते गिनती दे जेड़े पाप ने साडे ये भी वो कृपा करे ते कटे जांदे ने। परमात्मा जदों भी मिलता अपनी कृपा नाल मिलता है। जां फिर एक होर तरीका हैगा परमात्मा बहुत वड्डा कृपालू है हर उत्तों भी वड्डा कृपालू कौन है उहदे भगत जे वह भी प्रसन्न हो जाण तां भी मिल पैंदा। इस करके धार्मिक ग्रंथां च लिखिआ भगती भगत भगवंत गुरु चतुर नाम वप एक भगत भगती तीजा भगवंत चौथा गुरु ये चार नाम वखरे ने पर शरीर एक। चार नाम हो गए ना भगत एक भगती दूजा भगवंत परमेश्वर जिन्हों कह देंदे ते गुरु ये चार नाम ही वखरे ने है एक ही आ। इनके पद बंधन किए नासे बिघन अनेक जिन्हें इन्हां चारां चो किसे नूं भी सिर चुकाता कई बिघन कटे जांदे। तां ये महापुरश गल दसदे आ भी अपने साधन नाल नहीं कोई मिल सकता। इस करके होमे कादी आ जां फिर तुसीं एक साखी सुणी होणी बड़ी सुंदर जड़ परथ जी ब्रह्म ज्ञानी कोई राजा सी बड़ा वड्डा मायाधारी ते माया दे विच फिर शांति पूरी नहीं ना अधूरी आ अग लगी रहिंदी है सहस कट है लख को उठता वे तां वो जिहड़ा बादशाह सी उहनू पता लगा भी मन नू पूरा शांत जे कोई कर सकदा ते वो ब्रह्म ज्ञानी जड़ परथ महापुरश ने उहनां पास जाओ। हुण जिहनू भुख लगी आ सच्ची रब कोई ना कोई बहाना बना दिंदा है वो वाकया ही शांत होना चाहुंदा सी भी मन मेरा शांत होना चाहिए। वो पालकी ते चढ़ के लभण तुर पिया नौकरां ने पालकी चुकी आ सेवादार नाल ने परमेश्वर ने बहाना बनाया। जदों बहाना बनया तां बहाना की बनया भी जड़ परथ जी ना उत्थे बैठे आ दरख्त दे थले अजगर बिरती अड अड बिरतियां आंदियां ना जिवें गुरबाणी च कुत्ते दी बिरती आई है भी लोभी बंदा हलका कुत्ता है ते जिथे कुत्ते दी बिरती लोभ वाली आई है हलका वाली आई उत्थे वफादारी भी वाली भी आई है स्वामी को गृह ज्यों सदा स्वांत अजद नहीं नित। इवें जड़ परथ जी अजगर बिरती च बैठे सी अजगर जिहड़ा सप हुंदा उहदी धार्मिक ग्रंथां अनुसार अजकल तो साइंस ने बड़ी खोज कर ली एक हद होंदी है उहदी रेंज जे शिकार आ गया तो उन्हें थोड़ा यतन करके उन्हें पकड़ के खा लेना नहीं तो बहुता दूर नहीं उन्हें तुरे फिरना उहदा एक एरिया होंदा है। इदां जड़ परथ भी अजगर बिरती च बैठे सन भी जिन्हें लिया के कुछ थाली च पा के अगे रखता तो छक लेना नहीं तो मंगण नहीं जाना किसे। ये बिरतियां होंदियां अड अड जिवें सप्प की बिरती है डड्डू की बिरती है एक उपनिषद का ना ही मांडू के उपनिषद मांडू कहिंदे डड्डू नूं। हुण डड्डू की बिरती जिहड़ी गुरबाणी च आई वह की आई है कि यह कमल के फुल की सार नहीं जानता जाल ही खाई जाता है जाला खाता है सारी उम्र रहिंदा भी कमल के फुल नाल। इदां कई बंदे इदां दे ने जिहड़े सारी उम्र रब के घर के नेड़े रहिंदे ने पर उहदी सार नहीं जानते जां इस शरीर च परमात्मा रूपी कमल का फुल
ਉਹਦੀ ਕੋਈ ਸਾਰ ਨਹੀਂ ਜਾਣਦਾ ਤੇ ਹੋਰਾਂ ਬੰਨੇ ਲੱਗੇ ਰਹਿੰਦੇ ਨੇ ਇਹ ਸਰੀਰ ਦੇ ਵਿੱਚ। ਇਦਾਂ ਡੱਡੂ ਦੀ ਇੱਕ ਬਿਰਤੀ ਆਈ। ਇਸੇ ਤਰ੍ਹਾਂ ਇੱਕ ਮਹਾਭਾਰਤ 'ਚ ਵੀ ਡੱਡੂ ਤੋਂ ਸਿੱਖਿਆ ਮਿਲਦੀ ਹੈ। ਸ਼ਾਸਤਰਾਂ ਦੇ ਵਿੱਚ ਕੀ ਲਿਖਿਆ, ਪੁਰਾਣਾਂ ਦੇ ਵਿੱਚ ਕੀ ਲਿਖਿਆ ਵੀ ਜਿਹੜੀ ਮੌਤ ਹੈ ਉਹ ਡੱਡੂ ਨੂੰ ਸੱਪ ਬਣ ਕੇ ਲੰਘਾ ਰਹੀ ਹੈ। ਹੁਣ ਜਦੋਂ ਡੱਡੂ ਨੂੰ ਸੱਪ ਨੇ ਲੰਘਾਉਣਾ, ਟਾਈਮ ਤੇ ਲੱਗਣਾ ਹੀ ਆ ਥੋੜਾ ਬਹੁਤ ਕਿ ਨਹੀਂ ਲੱਗਣਾ, ਅਖੀਰ ਟਾਈਮ ਤੇ ਲੱਗਣਾ ਹੀ ਆ ਨਾ। ਉਹ ਜਦੋਂ ਫਿਰ ਟਾਈਮ ਲੱਗਦਾ ਵਾ ਤੇ ਡੱਡੂ ਨੂੰ ਚੇਤਾ ਭੁੱਲ ਜਾਂਦਾ, ਮੈਂ ਮੌਤ ਦੇ ਮੂੰਹ 'ਚ, ਸੱਪ ਮੈਨੂੰ ਖਾ ਰਿਹਾ ਵਾ, ਲੰਘਾ ਰਿਹਾ ਵਾ, ਨਿਕਲ ਰਿਹਾ। ਉਨੇ ਚਿਰ ਦੇ ਵਿੱਚ ਹੀ ਉਹ ਜਿਹੜੀਆਂ ਸਾਹਮਣੇ ਮੱਖੀਆਂ ਤੇ ਮੱਛਰ ਉੱਡਦਾ ਫਿਰਦਾ ਉਹਨੂੰ ਫੜਦਾ ਯਤਨ ਕਰਦਾ। ਹੁਣ ਸ਼ਾਸਤਰਾਂ ਦੀ ਸਿੱਖਿਆ ਕੀ ਆ ਵੀ ਮੌਤ ਰੂਪੀ ਸੱਪ ਇਸ ਜੀਵ ਨੂੰ ਨਿਗਲਦਾ ਪਿਆ ਵਾ, ਦਿਨ ਤੇ ਪਹਿਰ, ਪਹਿਰ ਤੇ ਘੜੀਆਂ, ਆਪ ਘਰੇ ਤਨ ਸ਼ੀਜੇ, ਕਾਲ ਹਨੇਰੀ ਫਿਰੇ, ਬਦਕ ਜਿਉ ਕਹੋ ਕਮਨ ਬਿਦ ਕੀਜੇ। ਸੋ ਦਿਨ ਆਵਣ ਲੱਗਾ। ਹੁਣ ਮੌਤ ਇੱਕੇ ਦਮ ਤੇ ਆਉਂਦੀ ਨਹੀਂ, ਪਹਿਲਾਂ ਬਚਪਨ, ਫਿਰ ਜਵਾਨੀ, ਫਿਰ ਹੌਲੀ ਹੌਲੀ ਦਾੜੀ ਚਿੱਟੀ, ਫਿਰ ਸਰੀਰ ਕਮਜ਼ੋਰ, ਫਿਰ ਹੱਡੀਆਂ ਦੀ ਮੁੱਠ, ਇੱਕ ਮੰਜੇ ਜੇ 'ਤੇ ਹੀ ਜਿਹੜਾ ਚੌੜਾ ਹੋ ਕੇ ਸੌਂਦਾ ਸੀ ਨਾ ਵੱਡੇ ਬੈੱਡ 'ਤੇ, ਉਹ ਇੱਕ ਮੰਜੀ 'ਤੇ ਇਕੱਠਾ ਹੋ ਜਾਂਦਾ ਅਤੇ ਫਿਰ ਕੀ ਮੁੱਠ ਸਵਾਹ ਦੀ। ਗਰੀਬ ਹੋਇਆ ਤਾਂ ਬੋਰੀ 'ਚ ਪਾ ਕੇ ਲਈ ਫਿਰਨਗੇ ਬਿਆਸ ਵਾਲੇ ਦਰਿਆ 'ਤੇ ਜਾਂ ਕੀਰਤਪੁਰ ਸਾਹਿਬ, ਅਤੇ ਤਗੜਾ ਹੋਇਆ ਤਾਂ ਗਾਗਰਾਂ ਲੱਭਦੇ ਫਿਰਨਗੇ ਵੀ ਗਾਗਰਾਂ 'ਚ ਪਾ ਲਓ, ਹੁਣ ਇਹ ਸਵਾਹ 'ਤੇ ਸਵਾਹ ਹੀ ਹੈ, ਭਾਵੇਂ ਸੋਨੇ ਦੀਆਂ ਗਾਗਰਾਂ 'ਚ ਪਾ ਲਓ ਅਤੇ ਭਾਵੇਂ ਬੋਰੀ 'ਚ ਪਾ ਲਓ, ਜੋ ਹੋਣਾ ਸੀ ਪਹਿਲਾਂ ਪਹਿਲਾਂ ਹੋਣਾ ਸੀ। ਤਾਂ ਹੋਇਆ ਕੀ ਫਿਰ, ਉਹ ਜਿਹੜਾ ਟਾਈਮ ਲੱਗਦਾ ਵਾ, ਹੁਣ ਮੌਤ ਇਸ ਬੰਦੇ ਨੂੰ ਨਿਗਲ ਰਹੀ ਆ, ਪਰ ਇਹ ਜੀਵ ਰੂਪ ਡੱਡੂ ਹੋਰਾਂ ਨਾਲ ਠੱਗੀਆਂ ਮਾਰਦਾ ਫਿਰਦਾ, ਹੋਰਾਂ ਨੂੰ ਖਾਣ ਨੂੰ ਫਿਰਦਾ ਪਿਆ, ਇੰਨਾ ਚੇਤਾ ਨੇ ਵੀ ਮੈਨੂੰ ਉਹ ਖਾ ਰਹੀ। ਇਸੇ ਤਰ੍ਹਾਂ ਤੀਸਰੀ ਬਿਰਤੀ ਡੱਡੂ ਦੀ ਉਹ ਕੀ ਆ, ਮਾਂਡੂ ਕੇ ਉਪਨਿਸ਼ਦ। ਡੱਡੂ ਛਾਲ ਮਾਰ ਕੇ ਜਾਂਦਾ ਹੈ, ਇਹ ਜਿਹੜੇ ਸਾਧ ਆ ਨਾ ਇਹ ਛਾਲ ਮਾਰ ਕੇ ਸਾਰੇ ਕੰਮ ਕਰਦੇ ਆ। ਜੇ ਬੰਦਗੀ ਕਰਨੀ ਤਾਂ ਵੀ ਛਾਲ ਮਾਰ ਕੇ, ਜੇ ਦੁਨੀਆ ਛੱਡਣੀ ਤਾਂ ਵੀ ਛਾਲ ਮਾਰ ਕੇ, ਜੇ ਪੈਸੇ ਦਾ ਮੋਹ ਛੱਡਣਾ ਐਵੇਂ ਰੂੰ ਰੂੰ ਨਹੀਂ ਕਰੀ ਜਾਣਾ, ਰੀ ਰੀ ਨਹੀਂ ਕਰੀ ਜਾਣਾ, ਮਰ ਚੱਲਿਆ ਮਰ ਚੱਲਿਆ, ਜੇ ਛੱਡਣਾ ਤਾਂ ਫਿਰ ਛੱਡ ਹੀ ਦੇਣਾ। ਉੱਥੇ ਉਹਨਾਂ ਮਾਂਡੂ ਕੇ ਉਪਨਿਸ਼ਦ ਲਿਖਿਆ। ਚਲੋ ਇਹ ਕੀ ਆ ਬਿਰਤੀਆਂ, ਉਹ ਅਜਗਰ ਬਿਰਤੀ ਵਿੱਚ ਜੜ ਭਰਥ ਜੀ ਮਹਾਰਾਜ ਬੈਠੇ ਸਨ, ਸਬੱਬ ਬਣ ਗਿਆ, ਪ੍ਰੇਮ ਸੱਚਾ ਹੋਊਗਾ ਰਾਜੇ ਦਾ, ਨਹੀਂ ਤੇ ਏਡਾ ਵੱਡਾ ਤਿਆਗ ਕੋਈ ਕਰਦਾ, ਰਾਜ ਭਾਗ ਛੱਡਣਾ। ਹੋਇਆ ਕਿ ਇੱਕ ਨੌਕਰ ਜਿਹੜਾ ਸੀ ਪਾਲਕੀ ਚੁੱਕਣ ਵਾਲਾ ਕੁਹਾਰ, ਉਹ ਥੱਕ ਗਿਆ, ਦੂਸਰਾ ਬੰਦਾ ਨਹੀਂ ਸੀ ਲੱਭਣਾ, ਉਹਨਾਂ ਦੀ ਨਿਗਾਹ ਪਿਆ ਵੀ ਬੰਦਾ ਬੜਾ ਜਵਾਨ ਆ, ਸਰੀਰ ਦਾ ਭਾਰਾ, ਜੜ ਭਰਥ ਜੀ ਕਹਿੰਦੇ ਬਹੁਤ ਭਾਰਾ ਸਰੀਰ ਤੇ ਜਵਾਨ ਬਹੁਤੇ, ਵੀ ਇਹ ਪਾਲਕੀ ਚੰਗੀ ਚੁੱਕੂਗਾ, ਉਹਨੂੰ ਫੜ ਕੇ ਲਿਆ ਕੇ ਲਾ ਲਿਆ। ਹੁਣ ਜੜ ਭਰਥ ਤੁਰੇ ਆਪਦੀ ਮੌਤ 'ਚ ਬੇਪਰਵਾਹ, ਸਦਾ ਰੰਗ ਹਰਕੇ ਜਾਗੋ ਪਾਗ ਸਵਾਮੀ। ਹੁਣ ਜੇ ਤੇ ਕੋਈ ਹੁੰਦਾ ਪਖੰਡੀ ਸੰਤ, ਉਹ ਕਹਿੰਦਾ ਮੈਂ ਸੰਤਾਂ ਕੋ ਪਾਲਕੀ ਥੋੜ੍ਹੀ ਚੁੱਕਣੀ, ਉਹ ਨਹੀਂ ਬੋਲੇ ਵਾਲੇ ਕੋਲ, ਉਹਨਾਂ ਪਾਲਕੀ ਥੱਲੇ ਮੋਢਾ ਦਿੱਤਾ ਪਰ ਤੁਰੇ ਆਪਦੀ ਮੌਤ 'ਚ। ਰਾਜਾ ਬੜਾ ਖਿਜਿਆ, ਛੇਤੀ ਨਹੀਂ ਤੁਰਦੇ, ਐਂ ਨਹੀਂ ਕਰਦੇ, ਉਹ ਨਹੀਂ ਕਰਦੇ। ਉਹ ਕਹਿੰਦੇ ਜੀ ਆਹ ਜਿਹੜਾ ਨਵਾਂ ਬੰਦਾ ਲਾਇਆ ਵਾ ਇਹ ਨਹੀਂ ਤੁਰਦਾ। ਰਾਜੇ ਨੇ ਫਿਰ ਥੱਲੇ ਉਤਰ ਕੇ ਘੂਰਿਆ ਘਾਰਿਆ, ਫਿਰ ਦੇਖਿਆ ਵੀ ਇਹ ਤੇ ਅਸਰ ਹੀ ਕੋਈ ਨਹੀਂ ਆ, ਅਤੇ ਚਿਹਰੇ ਦਾ ਪ੍ਰਭਾਵ ਵੀ ਵੱਖਰਾ ਉਹਨਾਂ ਦਾ, ਜਿੱਦਾਂ ਕਿਸੇ ਨੇ ਬੜੀ ਨਸ਼ੀਲੀ ਸ਼ਰਾਬ ਪੀਤੀ ਹੁੰਦੀ, ਬੜਾ ਨਸ਼ੇ 'ਚ ਮਸਤ ਹੁੰਦਾ ਹੈ, ਇੱਦਾਂ ਦੀ ਬਿਰਤੀ ਉਹਨਾਂ ਦੀ। ਅਤੇ ਫਿਰ ਰਾਜੇ ਦੇ ਵੀ ਮਨ 'ਚ ਆਈ, ਪਰਮੇਸ਼ਰ ਪ੍ਰੇਰਨਾ ਕਰਨ ਵਾਲਾ ਅੰਤਰਜਾਮੀ ਬੈਠਾ ਸਾਰਿਆਂ 'ਚ, ਉਹਨੇ ਪ੍ਰੇਰਨਾ ਕੀਤੀ ਵੀ ਇਹਨੂੰ ਪ੍ਰੇਮ ਨਾਲ ਗੱਲ ਕਰ। ਉਹਨਾਂ ਆਖਿਆ ਮਹਾਰਾਜ ਸ਼੍ਰੀਮਾਨ ਜੀ, ਰਾਜੇ ਨੇ ਆਖਿਆ ਕਿ ਤੁਸੀਂ ਥੱਕ ਗਏ ਆ, ਹੁਣ ਜਿਹੜਾ ਜੜ ਭਰਥ ਜੀ ਨੇ ਜਵਾਬ ਦਿੱਤਾ ਇਹ ਸੁਣੋ, ਸਵਾਦ ਆਜੂਗਾ ਸੁਣਦਾ। ਜੜ ਭਰਥ ਜੀ ਕੀ ਕਹਿੰਦੇ, ਪਾਲਕੀ ਮੋਢੇ 'ਤੇ, ਪਾਲਕੀ ਮੋਢੇ 'ਤੇ, ਮੋਢਾ ਕਿਤੇ, ਲੱਕ ਕਹਿ ਲਓ, ਢੂਈ ਕਹਿ ਲਓ, ਪਿੱਠ ਕਹਿ ਲਓ, ਰੀੜ੍ਹ ਦੀ ਹੱਡੀ ਕਹਿ ਲਓ, ਇਹ ਸਾਰਾ ਭਾਰ ਸਰੀਰ ਦਾ ਕਿਤੇ, ਗੋਡਿਆਂ 'ਤੇ, ਗੋਡਿਆਂ ਦਾ ਭਾਰ ਕਿਤੇ ਬਈ, ਪੈਰਾਂ 'ਤੇ, ਪੈਰਾਂ ਦਾ ਭਾਰ ਕਿਤੇ, ਧਰਤੀ 'ਤੇ,
ਅਤੇ ਕਹਿੰਦੇ ਥੱਕਿਆ ਕੌਣ।